सुरजीत पात्र जी, श्री ध्रुव मित्तल जी, प्रिंसिपल डॉक्टर प्रदीप भंडारी जी, डॉक्टर लखविंदर जौहल जी, श्री सुरेंद्र सिंह सुन्नड़ जी, डॉक्टर उमेंद्र जौहल जी, ते मेरे सहवक्ता डॉक्टर भीमेंद्र सिंह जी, मिसिज नवजोत कौर ढिल्लों जी, ते इस हाल विच विराजमान मुअज्जज हाजरीन, प्यारे विद्यार्थियों, डॉक्टर भीमेंद्र सिंह होरां ने बड़े विस्थार दे विच ते बड़े प्रभावशाली अंदाज दे विच विश्वीकरण दा सिद्धांत की है, उहदा इतिहास की है, ते उहदा असर की है साडे पंजाबी समाज दे उत्ते, साडे सभ्याचार दे उत्ते, साडे साहित दे उत्ते, उहदे बारे उहनां ने बड़े बौद्धिक परिपेख दे नाल गल कीती है। मैं जदों विश्वीकरण बारे सोचना शुरू किया, जदों डॉक्टर जौहल ने मेरे नाल विशा सांझा किया, मेरे सामने दो परिपेख उजागर होए। मैनूं इह लगदा कि विश्वीकरण बारे असीं दो तरह नाल गल कर सकते हैं। एक तो जिहड़ा विश्वीकरण का संकल्प जिहड़ा पछम दे विचों उभरिया, जिहदे बारे बड़े विस्थार च डॉक्टर भीमेंद्र होरां ने गल कीती। दूसरा कि विश्वीकरण का साढ़े कोल कोई भारतीय संकल्प भी है जां पंजाबी संकल्प भी है। सो मैं इन्हां दोनों परिपेखां दे विच विश्वीकरण नूं देखण की कोशिश करांगा। जिवें साढ़े एक बहुत वड्डे सोशियोलॉजिस्ट ने डॉक्टर जे पी एस ओबराय, जिहड़े डॉक्टर मोहन सिंह दीवाना दे फरजंद सीगे, हन अजे भी, और वो दिल्ली यूनिवर्सिटी दे विच प्रोफेसर रहे, उन्होंने जदों आधुनिकता नूं डिफाइन किया तां वो कहिंदे कि साढ़े कोल जिहड़ा आधुनिकता दा संकल्प है पछम तों आया संकल्प है, पर जिहड़ी भारतीय आधुनिकता है यह भगती मूवमेंट ना शुरू होंदी है, क्योंकि जदों भगतां ने जिहड़ी धर्मां दी परंपरा सी, जिहड़ी कि कलासिकी भाषावां दे विच सेंटर्ड सीगी, जदों उन्होंने लोक भाषावां च लै आंदा तां इह भारतीय आधुनिकता दा विस्फोट सीगा। सो इस करके डॉक्टर ओबराय ने कहा कि सानू भारतीय आधुनिकता का आरंभ जिहड़ा भगती अंदोलन तों मनना चाहीदा है, जिवें डॉक्टर भीमेंद्र भी गल कर रहे सीगे कि जिहड़ी भारतीय एनलाइटनमेंट है वह भगती मूवमेंट नाल शुरू होंदी है। सो भगतां दे आउण नाल जदों सेक्रेड डिस्कोर्स वर्नैकुलराइज होना शुरू होंदा तां इह कोई डी सधारण गल नहीं सी, इहदा बड़ा जबरदस्त विरोध होया सी। जदों जिहड़े तुलसीदास सीगे, इन्हां ने जदों राम कथा लोक भाषा च लिखी अवधी दे विच, तां उहनां नूं उस समें दे जिहड़े ब्राह्मण समाज ने अपने समाज चों छेक दित्ता सी कि तुसीं एक अवतारी पुरश की कथा नूं सधारण बंदे की भाषा च लिखिया, इवें तुसीं एक अवतार नूं जिहड़ा सधारण बंदे दे पद्धर ते उतार दित्ता है। सो इस करके उन्हां दा बहुत विरोध होया सी। इवें मैं समझदा हाँ कि जिहड़ा विश्वीकरण का जिहड़ा संकल्प है, इहनूं जे असीं भारतीय परिपेख च देखण की कोशिश करिए तां मेरा ख्याल है कि इहदा कोई पॉजिटिव रूप भी उभर सकता है, इह कल्ला एक नैगेटिव फिनोमेना नहीं है। जिहड़ा विश्वीकरण का संकल्प बारे भीमेंद्र जी गल कर रहे सी, इह पछम की जमीन चों उपजा विश्वीकरण है, और जिहदे पिछे बुनियादी तौर पर आर्थिकता दे आधार पए है, जिहदे पिछे पूंजी का आधार पिया है, जिहदे पिछे मुनाफे का प्रयोजन पिया है, और यह विश्वीकरण जिहड़ा उद्योगिक क्रांति तो बाद पैदा होया, और पहले विश्व युद्ध तो पहला इस विश्वीकरण की अगवाई ब्रिटेन ने की, दूजे विश्व युद्ध तो बाद इसकी अगवाई अमरीका ने की। सो उद्योगिक क्रांति तो बाद जिहड़ी एक पूंजी का जिहड़ा एक उत्पादन होया बहुत वड्डे पद्धर ते, उन्हों इनवैसट करन दे लई फिर उन्हां नूं नवीआं धरतीआं की तलाश सीगी, जिहदे विचों बस्तीवाद उभरदा है। ते विश्वीकरण की है, जे सधारण शब्दां च कहना होवे तां उह कहिंदे आ कि जिहड़ी साडी कैपिटल आ इहनूं इनवैसट करन ते कोई रोक टोक ना होवे, पूरी दुनिया च असीं जिथे मर्जी इनवैसट कर लईए, और इह वहा कि वस्तुआं
ਦਾ ਜਿਹੜਾ ਇਨਵੈਸਟਮੈਂਟ ਹੈ ਉਹਦੀ ਬੇਰੋਕ ਟੋਕ ਉਹਦੇ 'ਤੇ ਕੋਈ ਰੋਕ ਨਾ ਹੋਵੇ, ਪੂੰਜੀ ਦੇ ਉੱਤੇ ਕੋਈ ਰੋਕ ਨਾ ਹੋਵੇ, ਟੈਕਨੋਲੋਜੀ ਦੇ ਉੱਤੇ ਕੋਈ ਰੋਕ ਨਾ ਹੋਵੇ। ਅਤੇ ਅਗਲਾ ਇੱਕ ਪੱਖ ਜਿਹੜਾ ਬੜਾ ਇੰਪੋਰਟੈਂਟ ਹੈ, ਜਿਹਨੂੰ ਜਿਹੜਾ ਪੱਛਮ ਦਾ ਵਿਸ਼ਵੀਕਰਨ ਇਗਨੋਰ ਕਰਦਾ ਹੈ ਕਿ ਲੇਬਰ ਦੇ ਉੱਤੇ ਵੀ ਕੋਈ ਫਿਰ ਰੋਕ ਨਾ ਹੋਵੇ, ਪਰ ਉਹ ਲੇਬਰ ਦੇ ਉੱਤੇ ਉਹ ਪ੍ਰਤੀਬੰਧ ਲਾਉਂਦੇ ਆ ਕਿ ਉਹ ਫਿਰ ਵੀਜ਼ਾ ਲਾਉਣਗੇ, ਫਿਰ ਉਹ ਕਹਿਣਗੇ ਹੁਨਰਮੰਦ ਲੇਬਰ ਸਾਨੂੰ ਚਾਹੀਦੀ ਹੈ। ਯਾਨੀ ਕਿ ਵਿਸ਼ਵੀਕਰਨ ਦੇ ਵਿੱਚ ਕਾਣ ਆ ਇਹਦੇ ਕੰਸੈਪਟ ਦੇ ਵਿੱਚ ਕਿ ਪੂੰਜੀ ਦੇ ਉੱਤੇ ਕੋਈ ਰੋਕ ਨਾ ਹੋਵੇ, ਲੇਕਿਨ ਜਿਹੜੇ ਵਿਕਾਸਸ਼ੀਲ ਦੇਸ਼ ਨੇ ਭਾਰਤ ਵਰਗੇ, ਇਹਨਾਂ ਕੋਲ ਇਨਵੈਸਟ ਕਰਨ ਲਈ ਕੇਵਲ ਲੇਬਰ ਹੁੰਦੀ ਹੈ ਆਪਣੀ, ਕੋਈ ਇਹਦੀ ਇਹਦੀ ਲੇਬਰ ਨੇ ਜਾਣਾ ਹੈ ਉੱਧਰ, ਅਤੇ ਉਹ ਲੇਬਰ ਦੇ ਉੱਤੇ ਪ੍ਰਤੀਬੰਧ ਲਾਉਣਗੇ। ਉਹਦੇ ਨਾਲ ਕੀ ਹੁੰਦਾ ਹੈ ਕਿ ਜਿਹੜੀ ਸਾਡੀ ਸਕਿਲਡ ਲੇਬਰ ਆ ਉਹੀ ਉੱਥੇ ਜਾਏਗੀ। ਇਹਦੇ ਵਿੱਚੋਂ ਕੀ ਹੋਏਗਾ ਕਿ ਜਿਹੜਾ ਹਿੰਦੁਸਤਾਨ ਵਰਗੇ ਦੇਸ਼ ਦਾ ਹੁਨਰ ਆ ਜਿਹੜਾ ਉਹ ਡਰੇਨ ਹੁੰਦਾ ਹੈ ਬਾਹਰ ਨੂੰ, ਉਹਦਾ ਪਲਾਇਨ ਹੁੰਦਾ, ਅਤੇ ਜਿਹੜੀ ਸਕਿਲਡ ਨਹੀਂ ਹੈ ਉਹਨੂੰ ਕਹਿੰਦੇ ਵੀ ਉਹ ਨਹੀਂ ਸਾਨੂੰ ਚਾਹੀਦਾ, ਉਹਦੇ 'ਤੇ ਉਹ ਪ੍ਰਤੀਬੰਧ ਲਾਉਂਦੇ ਆ। ਇਸ ਕਰਕੇ ਜਿਹੜਾ ਵਿਸ਼ਵੀਕਰਨ ਦਾ ਇਹ ਸੰਕਲਪ ਆ ਇਹਦੇ ਵਿੱਚ ਇਨਜਸਟਿਸ ਹੈ, ਇਹਦੇ ਵਿੱਚ ਜਿਹੜਾ ਇੱਕ ਕਹਿ ਲਓ ਕਾਣ ਹੈ। ਪਰ ਇਹਦਾ ਜਿਹੜਾ ਬਾਹਰੀ ਰੂਪ ਆ ਉਹ ਬੜਾ ਆਕਰਸ਼ਿਤ ਕਰਨ ਵਾਲਾ, ਬੜਾ ਬਿਊਟੀਫੁੱਲ ਹੈ। ਔਰ ਵਿਕਾਸਸ਼ੀਲ ਦੇਸ਼ਾਂ ਦੇ ਵਿੱਚ ਜਦੋਂ ਵਿਸ਼ਵੀਕਰਨ ਨੇ ਆਪਣੀ ਚਕਾਚੌਂਧ ਪੈਦਾ ਕੀਤੀ ਤਾਂ ਖਾਸ ਤੌਰ 'ਤੇ ਜਿਹੜਾ ਪੰਜਾਬ ਵਰਗਾ ਖਿੱਤਾ ਹੈ, ਇੱਥੋਂ ਦਾ ਜਿਹੜਾ ਯੂਥ ਆ, ਜਿਹੜਾ ਇੱਥੋਂ ਦਾ ਪੰਜਾਬੀ ਮਨ ਆ, ਉਹਦੀਆਂ ਅੱਖਾਂ ਵਿਸ਼ਵੀਕਰਨ ਦੀ ਚਮਕ ਦਮਕ ਨੇ ਚੁੰਧਿਆ ਦਿੱਤੀਆਂ ਨੇ ਇੱਕ ਵਾਰੀ। ਸੋ ਇਸ ਕਰਕੇ ਇਸ ਵੇਲੇ ਜਿਹੜਾ ਪੰਜਾਬੀ ਮਨ ਆ ਇਹ ਇਕੱਲਾ ਆਰਥਿਕ ਚੁਣੌਤੀ ਬਣ ਕੇ ਨਹੀਂ ਖੜਾ ਹੈ ਵਿਸ਼ਵੀਕਰਨ, ਇੱਕ ਮਨੋਵਿਗਿਆਨਕ ਚੁਣੌਤੀ ਵੀ ਹੈ। ਵਿਸ਼ਵੀਕਰਨ ਦੀ ਚਮਕ ਦਮਕ ਨੇ ਸਾਡੇ ਮਨਾਂ ਦੇ ਉੱਤੇ ਉਹ ਅਸਰ ਪਾਇਆ ਕਿ ਸਾਨੂੰ ਆਪਣੇ ਵਿਰਸੇ ਪ੍ਰਤੀ, ਸਾਨੂੰ ਸਾਡੀਆਂ ਭਾਸ਼ਾਵਾਂ ਪ੍ਰਤੀ, ਸਾਨੂੰ ਸਾਡੇ ਸਾਹਿਤ ਪ੍ਰਤੀ ਉਹਨੇ ਇੱਕ ਵੱਡੀ ਹੀਣ ਭਾਵਨਾ ਦੇ ਵਿੱਚ ਸੁੱਟ ਦਿੱਤਾ ਹੈ। ਸੋ ਇਹਦੇ ਵਿੱਚੋਂ ਇੱਕ ਵੱਡਾ ਪ੍ਰਵਾਸ ਜਿਹੜਾ ਪੰਜਾਬ ਦੇ ਵਿੱਚ ਉੱਭਰਿਆ। ਹੁਣ ਉਹ ਜਿਹੜਾ ਪ੍ਰਵਾਸ ਹੈ ਉਹ ਦੋ ਕਾਰਨਾਂ ਕਰਕੇ ਆ, ਉਹ ਇਕੱਲਾ ਆਰਥਿਕਤਾ ਕਰਕੇ ਨਹੀਂ ਹੈ। ਸਮਾਜ ਵਿਗਿਆਨੀ ਕਹਿੰਦੇ ਆ ਕਿ ਜਿਹੜਾ ਪ੍ਰਵਾਸ ਹੁੰਦਾ ਉਹ ਦੋ ਤਰ੍ਹਾਂ ਦਾ ਹੁੰਦਾ, ਇੱਕ ਹੁੰਦਾ ਜਿਹੜਾ ਪੁਸ਼ ਫੈਕਟਰ ਨਾਲ ਹੁੰਦਾ ਕਿ ਤੁਹਾਨੂੰ ਇੱਥੇ ਤੁਸੀਂ ਆਰਥਿਕ ਮਜਬੂਰੀਆਂ 'ਚ ਘਿਰ ਗਏ ਹੋ, ਤੁਹਾਡਾ ਇੱਥੇ ਗੁਜ਼ਾਰਾ ਨਹੀਂ ਹੁੰਦਾ ਅਤੇ ਤੁਹਾਨੂੰ ਤੁਹਾਡੇ ਹਾਲਾਤ ਧੱਕ ਦਿੰਦੇ ਆ ਪ੍ਰਵਾਸ ਕਰਨ ਦੇ ਲਈ ਕਿਸੇ ਬਾਹਰੀ ਮੁਲਕ ਵੱਲ, ਕਿਸੇ ਦੂਜੀ ਧਰਤੀ ਵੱਲ। ਇਹ ਪੁਸ਼ ਫੈਕਟਰ ਵਾਲਾ ਪ੍ਰਵਾਸ ਹੈ। ਔਰ ਇਹ ਪ੍ਰਵਾਸ ਹੁੰਦਾ ਜਿਹੜਾ ਬਹੁਤਾ ਅਰਬ ਦੇਸ਼ਾਂ ਵੱਲ ਹੁੰਦਾ, ਦੁਬਈ ਵੱਲ, ਦੋਹਾ, ਕਤਰ, ਮਸਕਟ, ਇਹਨਾਂ ਦੇਸ਼ਾਂ ਵੱਲ ਜਿਹੜੇ ਗਰੀਬ ਲੋਕ ਪ੍ਰਵਾਸ ਕਰਦੇ। ਪਰ ਜਿਹੜੀ ਸਾਡੇ ਸਾਹਮਣੇ ਪ੍ਰਵਾਸ ਦਾ ਇੱਕ ਬਣਿਆ ਬਣਾਇਆ ਸੰਕਲਪ ਹੈ ਉਹਦੇ ਵਿੱਚ ਇਹਨਾਂ ਦੇਸ਼ਾਂ ਦਾ ਪ੍ਰਵਾਸ ਕਿਤੇ ਸਾਨੂੰ ਨਜ਼ਰ ਹੀ ਨਹੀਂ ਆਉਂਦਾ, ਉਹਨੂੰ ਨੋਟਿਸ ਵੀ ਨਹੀਂ ਲਿਆ ਜਾਂਦਾ ਉਹਦਾ। ਜਿਹੜਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇਹ ਪ੍ਰਵਾਸ ਇਕੱਲਾ ਪੁਸ਼ ਫੈਕਟਰ ਵਾਲਾ ਪ੍ਰਵਾਸ ਨਹੀਂ ਹੈ, ਇਹਦੇ ਵਿੱਚ ਉੱਥੋਂ ਦੀ ਚਮਕ ਦਮਕ ਦਾ ਆਕਰਸ਼ਣ ਵਿੱਚ ਸ਼ਾਮਿਲ ਹੈ। ਔਰ ਇਸ ਕਰਕੇ ਇਹਨੂੰ ਪੁੱਲ ਫੈਕਟਰ ਕਿਹਾ ਜਾਂਦਾ, ਵੀ ਉੱਥੋਂ ਦੀ ਆਕਾਂਖਿਆ ਖਿੱਚਦੀ ਹੈ ਨਾਲ। ਹੁਣ ਜਿਵੇਂ ਪਾਤਰ ਸਾਹਿਬ ਦੀ ਜਿਹੜੀ ਕਵਿਤਾ ਆ, ਪਿੱਛੇ ਪਿੱਛੇ ਰਿਜਕ ਦੇ ਆਇਆ ਆਨੰਦ ਕਿਸ਼ੋਰ, ਉਹ ਜਿਹੜਾ ਰਿਜਕ ਦੇ ਪਿੱਛੇ ਆਨੰਦ ਕਿਸ਼ੋਰ ਆਉਂਦਾ ਉਹ ਆਕਾਂਖਿਆ ਕਰਕੇ ਨਹੀਂ ਆਇਆ, ਉਹ ਰਿਜਕ ਦੇ ਪਿੱਛੇ ਆਇਆ। ਔਰ ਪਾਤਰ ਸਾਹਿਬ ਦੀਆਂ ਕਵਿਤਾਵਾਂ ਜਿਹੜੀਆਂ ਨੇ ਬਹੁਤ ਕਮਾਲ ਦਾ ਇੱਕ ਬੌਧਿਕ ਪ੍ਰਵਚਨ ਨੇ, ਜਿਹੜੀਆਂ ਸਾਡੇ ਹੁਣ ਦੇ ਮਸਲਿਆਂ ਨੂੰ ਸਮਝਣ ਦੇ ਲਈ ਸਾਨੂੰ ਅੰਤਰਦ੍ਰਿਸ਼ਟੀਆਂ ਦਿੰਦੀਆਂ। ਹੁਣ ਇਹ ਕਵਿਤਾ ਦੱਸਦੀ ਹੈ ਕਿ ਪ੍ਰਵਾਸ ਅਸਲ 'ਚ ਕੇਵਲ ਰਿਜਕ ਦੇ ਪਿੱਛੇ ਨਹੀਂ ਹੁੰਦਾ। ਉਹਦੇ 'ਚ ਪਾਤਰ ਸਾਹਿਬ ਅੱਗੇ ਦੱਸਦੇ ਆ ਕਿ ਉਹ ਆਨੰਦ ਕਿਸ਼ੋਰ ਜਦੋਂ ਆਉਂਦਾ ਗੱਡੀ ਬੈਠ ਸਿਆਲ ਦਾ ਨਾਲ ਬਥੇਰੇ ਹੋਰ, ਅਤੇ ਲੁਧਿਆਣੇ ਦੇ ਇੱਕ ਪਿੰਡ ਦੇ ਵਿੱਚ ਰਹਿਣਾ ਸ਼ੁਰੂ ਕਰਦਾ, ਅਤੇ ਇੱਕ ਦਿਨ ਕਹਿੰਦੇ ਵੀ ਉਹਦੀ ਬੇਟੀ ਜਿਹੜੀ ਮਾਧੁਰੀ ਹੈ ਉਸੇ ਪਿੰਡ ਸਕੂਲ ਵਿੱਚ ਸੋਹਣੀ ਫੱਟੀ ਪੋਚ ਕੇ ਊੜਾ ਐੜਾ ਲਿਖ ਰਹੀ ਬੇਟੀ ਆਨੰਦ ਕਿਸ਼ੋਰ ਦੀ, ਊੜਾ ਐੜਾ ਲਿਖ ਰਹੀ ਬੇਟੀ ਆਨੰਦ ਕਿਸ਼ੋਰ ਦੀ, ਕਿੰਨਾ ਗੂੜਾ ਸਾਕ ਹੈ ਅੱਖਰਾਂ ਦਾ ਤੇ ਰਿਜਕ ਦਾ। ਸੋ ਇਹ ਤੇ ਹੈ ਰਿਜਕ ਦੇ ਪਿੱਛੇ ਜਿਹੜਾ ਹੋਇਆ ਪ੍ਰਵਾਸ। ਪਰ ਅੱਗੇ ਜਿਹੜਾ ਇਹਨਾਂ ਨੇ ਸਵਾਲ ਖੜਾ ਕੀਤਾ ਉਹ ਵਿਸ਼ਵੀਕਰਨ ਨੂੰ ਸਮਝਣ ਦੇ ਲਈ ਬੜਾ ਮਹੱਤਵਪੂਰਨ ਹੈ। ਇਹ ਅੱਗੋਂ ਕਹਿੰਦੇ ਕਿ ਉਸੇ ਪਿੰਡ ਦੇ ਲਾਡਲੇ ਪੋਤੇ ਅੱਛਰ ਸਿੰਘ ਦੇ ਬਹਿ ਬਾਪੂ ਦੀ ਕਾਰ ਵਿੱਚ ਲੁਧਿਆਣੇ ਆਉਂਦੇ, ਕਾਨਵੈਂਟ ਵਿੱਚ ਪੜ੍ਹ ਰਹੇ ABCD ਸਿੱਖ ਦੇ ਪੋਤੇ ਅੱਛਰ ਸਿੰਘ ਦੇ, ਕਿੰਨਾ ਗੂੜਾ ਸਾਕ ਹੈ ਅੱਖਰ ਅਤੇ ਆਕਾਂਖਿਆ। ਸੋ ਜਿਹੜੀ ਇਹ ਆਕਾਂਖਿਆ ਹੈ ਵਿਸ਼ਵੀਕਰਨ ਨੇ ਉਹ ਆਕਾਂਖਿਆਵਾਂ ਸਾਡੇ 'ਚ ਪੈਦਾ ਕਰ ਦਿੱਤੀਆਂ ਕਿ ਉਹਨੇ ਸਾਨੂੰ ਆਪਣੀ ਭਾਸ਼ਾ ਪ੍ਰਤੀ, ਆਪਣੇ ਕਲਚਰ ਪ੍ਰਤੀ ਇੱਕ ਹੀਣ ਭਾਵਨਾ 'ਚ ਸੁੱਟਿਆ
ਤੇ ਸਾਨੂੰ ਇੱਕ ਵੱਖਰੀ ਕਿਸਮ ਦੇ ਦਾ ਇੱਕ ਸੁਪਨਮਈ ਸੰਸਾਰ ਜਿਹੜਾ ਸਿਰਜ ਦਿੱਤਾ, ਜਿਹਦੀ ਖਿੱਚ ਸਾਨੂੰ ਇੰਨੀ ਜ਼ਿਆਦਾ ਪੈਂਦੀ ਆ ਕਿ ਹਰ ਪੰਜਾਬੀ ਇਸ ਵੇਲੇ ਆਪਣੀ ਧਰਤੀ ਨੂੰ, ਆਪਣੀ ਜ਼ਮੀਨ ਨੂੰ ਛੱਡਣ ਲਈ ਤਿਆਰ ਬੈਠਾ ਹੈ। ਸੋ ਇਸ ਕਰਕੇ ਜਿਹੜਾ ਇਹ ਬਸਤੀਵਾਦ ਹੈ, ਇਹਨੂੰ ਨਵ ਬਸਤੀਵਾਦ ਅਸੀਂ ਕਹਿ ਸਕਦੇ ਹਾਂ, ਇਹ ਨਿਊ ਕਲੋਨੀਅਲਿਜ਼ਮ ਹੈ। ਜਦੋਂ ਤੁਹਾਨੂੰ ਕੋਈ ਰਾਜਨੀਤਿਕ ਤੌਰ 'ਤੇ ਗੁਲਾਮ ਨਹੀਂ ਬਣਾਉਂਦਾ, ਆ ਕੇ ਕੋਈ ਆ ਕੇ ਜਿਵੇਂ ਅੰਗਰੇਜ਼ ਜਿਵੇਂ ਰਾਜ ਕਰਦੇ ਸੀ, ਉਹ ਇੰਜ ਰਾਜ ਨਹੀਂ ਹੁਣ ਕਰਦੇ। ਉਹ ਤੁਹਾਡੇ ਕੋਲ ਇੱਕ ਨਾਂ ਮਾਤਰ ਪ੍ਰਭੂ ਸੱਤਾ ਵੀ ਰਹਿਣ ਦਿੰਦੇ ਆ, ਪਰ ਉਹ ਤੁਹਾਡੀ ਮਾਨਸਿਕਤਾ ਨੂੰ ਗੁਲਾਮ ਬਣਾ ਲੈਂਦੇ। ਸੋ ਇਸ ਵਿਸ਼ਵੀਕਰਨ ਨੇ ਸਾਨੂੰ ਮਾਨਸਿਕ ਤੌਰ 'ਤੇ ਗੁਲਾਮ ਬਣਾ ਲਿਆ। ਹੁਣ ਇਹਦੇ ਵਿੱਚ ਖਾਸ ਤੌਰ 'ਤੇ ਜਿਹੜੀ ਮੈਂ ਭਾਸ਼ਾ ਦੇ ਸੰਦਰਭ 'ਚ ਗੱਲ ਕਰਨੀ ਚਾਹੁੰਦਾ ਕਿ ਇਸ ਵਿਸ਼ਵੀਕਰਨ ਨੇ ਜਿਹੜਾ ਇੱਕ ਡਿਸਕੋਰਸ ਕ੍ਰੀਏਟ ਕੀਤਾ, ਇੱਕ ਪ੍ਰਵਚਨ, ਉਹਦੇ ਵਿੱਚ ਜਿਹੜੀ ਪੰਜਾਬੀ ਆ ਉਹਦੇ ਮੁਕਾਬਲੇ ਸਾਡਾ ਜਿਹੜਾ ਮਨ ਆ ਉਹ ਅੰਗਰੇਜ਼ੀ ਨੂੰ ਸ੍ਰੇਸ਼ਟ ਭਾਸ਼ਾ ਮੰਨਦਾ ਹੈ। ਪਿੱਛੇ ਜੇ ਇੱਕ ਮੂਵਮੈਂਟ ਚੱਲੀ ਜਦੋਂ ਸਾਈਨ ਬੋਰਡ ਦੇ ਉੱਤੇ ਅੰਗਰੇਜ਼ੀ ਉੱਤੇ ਲਿਖ ਦਿੱਤੀ ਗਈ, ਪੰਜਾਬੀ ਥੱਲੇ ਸੀ, ਤਾਂ ਪੰਜਾਬੀਆਂ ਨੇ ਉੱਤੇ ਪੋਚਾ ਮਾਰਤਾ ਅੰਗਰੇਜ਼ੀ ਦੇ ਉੱਤੇ, ਹਿੰਦੀ ਦੇ ਉੱਤੇ ਵੀ ਪੋਚਾ ਮਾਰਤਾ। ਪਰ ਮੈਂ ਇੱਥੇ ਅਕਸਰ ਕਹਿਣਾ ਕਿ ਜਿਹੜੀ ਸਾਈਨ ਬੋਰਡਾਂ 'ਤੇ ਅੰਗਰੇਜ਼ੀ ਉੱਤੇ ਲਿਖੀ ਉਹਦੇ 'ਤੇ ਪੋਚਾ ਮਾਰਨਾ ਬੜਾ ਸੌਖਾ ਹੈ, ਜਿਹੜੀ ਮਨਾਂ ਦੇ ਵਿੱਚ ਅੰਗਰੇਜ਼ੀ ਉੱਤੇ ਆ ਉਹਦੇ 'ਤੇ ਪੋਚਾ ਮਾਰਨਾ ਬੜਾ ਔਖਾ ਹੈ। ਸੋ ਸਾਡੇ ਮਨਾਂ ਦੇ ਉੱਤੇ ਉਹਨਾਂ ਨੇ ਅੰਗਰੇਜ਼ੀ ਉੱਤੇ ਲਿਖ ਦਿੱਤੀ ਹੈ। ਸੋ ਜਿਹੜੀ ਹੁਣ ਸਾਡੀ ਅੰਡਰਸਟੈਂਡਿੰਗ ਆ ਉਹ ਇਹ ਚਾਹੀਦੀ ਹੈ ਕਿ ਜਿਹੜੀ ਮਨਾਂ ਦੇ ਉੱਤੇ ਅੰਗਰੇਜ਼ੀ ਉੱਤੇ ਆ ਉਹ ਨਹੀਂ ਲਿਖੀ ਹੋਣੀ ਚਾਹੀਦੀ, ਅਤੇ ਉੱਤੇ ਥੱਲੇ ਦਾ ਮਸਲਾ ਵੀ ਨਹੀਂ ਹੁੰਦਾ। ਅਸਲ 'ਚ ਉੱਤੇ ਥੱਲੇ ਦਾ ਕੋਈ ਮਸਲਾ ਨਹੀਂ ਹੈ, ਮਸਲਾ ਤੇ ਸਾਡੀ ਮਾਨਸਿਕਤਾ ਦਾ ਹੈ। ਇਹ ਅੱਗੇ ਜਾ ਕੇ ਮੈਂ ਗੱਲ ਕਰਾਂਗਾ। ਪਿੱਛੇ ਜੇ ਅਸੀਂ ਇੱਕ ਵਰਕਸ਼ਾਪ ਲਾਈ ਯੂਨੀਵਰਸਿਟੀ ਦੇ ਵਿੱਚ ਟੈਕਨੀਕਲ ਟਰਮੀਨੋਲੋਜੀ ਦੀ, ਅਤੇ ਅਸੀਂ ਜਿਹੜੀ ਭਾਰਤ ਸਰਕਾਰ ਦੀ ਵੀ ਨੀਤੀ ਹੈ ਕਿ ਜਿਹੜੀ ਸਾਇੰਸ ਅਤੇ ਟੈਕਨੋਲੋਜੀ ਦੀ ਸਿੱਖਿਆ ਉਹ ਵੀ ਮਾਂ ਬੋਲੀਆਂ 'ਚ ਦਿੱਤੀ ਜਾਵੇ, ਅਤੇ ਇੰਜੀਨੀਅਰਿੰਗ ਦੀ ਸ਼ਬਦਾਵਲੀ ਅਸੀਂ ਪੰਜਾਬੀ 'ਚ ਬਣਾਉਂਦੇ ਸੀ, ਅਤੇ ਮੈਨੂੰ ਹੈਰਾਨੀ ਉਦੋਂ ਹੋਈ ਕਿ ਜਿਹੜੇ ਇੰਜੀਨੀਅਰਿੰਗ ਦੇ ਵੱਡੇ ਵੱਡੇ ਪ੍ਰੋਫੈਸਰ ਇਹ ਮੰਨਦੇ ਆ ਕਿ ਪੰਜਾਬੀ 'ਚ ਇੰਜੀਨੀਅਰਿੰਗ ਨਹੀਂ ਪੜ੍ਹਾਈ ਜਾ ਸਕਦੀ। ਉਹਦਾ ਕਾਰਨ ਕੀ ਆ? ਉਹਦਾ ਕਾਰਨ ਇਹ ਹੈ ਕਿ ਦੇਖੋ, ਇੰਜੀਨੀਅਰਿੰਗ ਦਾ ਅੰਗਰੇਜ਼ੀ ਨਾਲ ਕੋਈ ਬੁਨਿਆਦੀ ਰਿਸ਼ਤਾ ਨਹੀਂ ਹੈ। ਅਸੀਂ 10ਵੀਂ ਤੱਕ ਮੈਥ ਪੰਜਾਬੀ 'ਚ ਪੜ੍ਹਿਆ, ਅਤੇ ਚੱਕਰ ਦਾ ਖੇਤਰਫਲ ਚਾਹੇ ਕੱਢ ਲਓ, ਚਾਹੇ ਏਰੀਆ ਆਫ ਸਰਕਲ ਕੱਢੋ, ਉਹ ਜਵਾਬ ਇੱਕ ਹੀ ਆਉਂਦਾ। ਸੋ ਇਸ ਕਰਕੇ ਮਸਲਾ ਭਾਸ਼ਾ ਦਾ ਨਹੀਂ ਹੈ, ਮਸਲਾ ਤੇ ਗਿਆਨ ਦਾ ਹੁੰਦਾ। ਪਰ ਸਾਡੇ ਬੁੱਧੀਜੀਵੀਆਂ ਦਾ ਮਨ ਵੀ ਜਿਹੜਾ ਇਸ ਕਦਰ ਜਿਹੜਾ ਉਸ ਹੀਣ ਭਾਵਨਾ ਦੀ ਗ੍ਰਿਫਤ 'ਚ ਹੈ ਕਿ ਉਹਨਾਂ ਨੂੰ ਲੱਗਦਾ ਕਿ ਵਿਗਿਆਨ ਕੇਵਲ ਅੰਗਰੇਜ਼ੀ 'ਚ ਹੀ ਪੜ੍ਹਿਆ ਜਾ ਸਕਦਾ, ਅਤੇ ਵਿਗਿਆਨ ਕੇਵਲ ਅੰਗਰੇਜ਼ੀ 'ਚ ਹੀ ਪੜ੍ਹਾਇਆ ਜਾ ਸਕਦਾ। ਪਰ ਉਹ ਇਹ ਗੱਲ ਇਸ ਤੱਥ ਨੂੰ ਬਿਲਕੁਲ ਹੀ ਉਹਨਾਂ ਦੇ ਸਾਹਮਣੇ ਹੋਏ ਦਿਸਦੇ ਹੋਏ ਵੀ ਉਹਨਾਂ ਨੂੰ ਨਜ਼ਰ ਨਹੀਂ ਆਉਂਦੇ ਕਿ ਚੀਨ, ਜਾਪਾਨ, ਰਸ਼ੀਆ ਵਰਗੇ ਦੇਸ਼ ਜਿਹੜੇ ਆਪਣੀ ਭਾਸ਼ਾ 'ਚ ਸਾਇੰਸ ਅਤੇ ਟੈਕਨੋਲੋਜੀ ਪੜ੍ਹਾਉਂਦੇ ਆ, ਅਤੇ ਸਾਇੰਸ ਅਤੇ ਟੈਕਨੋਲੋਜੀ ਸਾਡੇ ਤੋਂ ਬਹੁਤ ਅੱਗੇ ਵੀ ਨੇ, ਕਿਉਂਕਿ ਇਹ ਓਰੀਜਨਲ ਮਾਇੰਡ ਨਹੀਂ ਪੈਦਾ ਹੋ ਰਿਹਾ। ਇਹ ਬਸਤੀਵਾਦ ਦਾ ਸ਼ਿਕਾਰ ਮਾਨਿਆ ਜਿਹੜਾ ਹੈ, ਕਿਸੇ ਕਿਸਮ ਦਾ ਓਰੀਜਨਲ ਗਿਆਨ ਨਹੀਂ ਹੁਣ ਪੈਦਾ ਕਰ ਪਾ ਰਿਹਾ। ਔਰ ਜਦੋਂ ਕਿ ਜਿਹੜੀ ਪੰਜਾਬੀ ਦੀ ਵਿਰਾਸਤ ਇੰਨੀ ਅਮੀਰ ਆ, ਜਿਹਦੇ ਵਿੱਚ ਮੈਂ ਕਈ ਐਗਜ਼ਾਮਪਲ ਦੇ ਸਕਦਾ, ਸਾਡੇ ਕੋਲ ਫੈਜ਼ ਅਹਿਮਦ ਫੈਜ਼ ਵਰਗੇ ਸ਼ਾਇਰ, ਸਾਹਿਰ ਲੁਧਿਆਣਵੀ ਵਰਗੇ ਸ਼ਾਇਰ, ਜਿਹੜੇ ਇਹ ਮੰਨਦੇ ਸੀਗੇ, ਉਹ ਉਰਦੂ 'ਚ ਲਿਖਦੇ ਸੀ ਫੈਜ਼ ਸਾਹਿਬ, ਔਰ ਉਹਨਾਂ ਦਾ ਇੰਨਾ ਕਮਾਲ ਦਾ ਉਹ ਲਿਖਦੇ ਸੀ, ਜਿਵੇਂ ਉਹਨਾਂ ਦਾ ਇੱਕ ਸ਼ੇਰ ਆ ਕਿ ਆਸ ਉਸ ਦਰ ਸੇ ਟੂਟਤੀ ਹੀ ਨਹੀਂ, ਆਸ ਉਸ ਦਰ ਸੇ ਟੂਟਤੀ ਹੀ ਨਹੀਂ, ਜਾ ਕੇ ਦੇਖਾ ਨਾ ਜਾ ਕੇ ਦੇਖ ਲਿਆ। ਜਾਂ ਫੈਜ਼ ਸਾਹਿਬ ਨੇ ਜਿਹੜਾ ਹੁਣ ਸਾਹਿਰ ਲੁਧਿਆਣਵੀ ਦਾ ਸ਼ੇਰ ਯਾਦ ਆਉਂਦਾ ਮੈਨੂੰ, ਜਦੋਂ ਯੂਕਰੇਨ ਦੀ ਜੰਗ ਹੈ ਕਿ ਜੰਗ ਤੋਂ ਖੁਦ ਹੀ ਇੱਕ ਮਸਲਾ ਹੈ, ਜੰਗ ਕਿਆ ਮਸਲੋਂ ਕਾ ਹੱਲ ਦੇਗੀ, ਇਸ ਲਈ ਜੰਗ ਟਲਤੀ ਰਹੇ ਤੋਂ ਬਿਹਤਰ ਹੈ, ਆਪਕੇ ਔਰ ਹਮਾਰੇ ਆਂਗਨ ਮੇਂ ਸ਼ਮਾ ਜਲਤੀ ਰਹੇ ਤੋਂ ਬਿਹਤਰ ਹੈ। ਸੋ ਇਹ ਪੰਜਾਬੀ ਸ਼ਾਇਰ, ਪੰਜਾਬ ਦੇ ਸ਼ਾਇਰ ਨੇ। ਪਰ ਫੈਜ਼ ਸਾਹਿਬ ਨੂੰ ਇੱਕ ਵਾਰੀ ਕਿਸੇ ਨੇ ਪੁੱਛਿਆ ਕਿ ਤੁਸੀਂ ਪੰਜਾਬੀ 'ਚ ਕਿਉਂ ਨਹੀਂ ਲਿਖਦੇ, ਤਾਂ ਉਹਨਾਂ ਨੇ ਇਹ ਜਵਾਬ ਦਿੱਤਾ ਕਿ ਪੰਜਾਬੀ 'ਚ ਮੈਂ ਕੀ ਲਿਖਾਂ, ਪੰਜਾਬੀ 'ਚ ਗੁਰੂ ਨਾਨਕ ਨੇ ਲਿਖਿਆ ਹੈ, ਪੰਜਾਬੀ 'ਚ ਵਾਰਿਸ ਨੇ ਲਿਖਿਆ, ਪੰਜਾਬੀ 'ਚ ਬੁੱਲੇ ਸ਼ਾਹ ਨੇ ਲਿਖਿਆ, ਉਹਨਾਂ ਦੇ ਸਾਹਮਣੇ ਮੇਰੀ ਕੋਈ ਔਕਾਤ ਨਹੀਂ ਹੈ। ਔਰ ਕਹਿੰਦੇ ਕਿ ਉਰਦੂ ਦੇ ਵਿੱਚ ਲਿਖਣਾ ਜਿਹੜਾ ਇਹ ਸੌਖਾ ਕੰਮ ਹੈ, ਉਰਦੂ 'ਚ ਸਥਾਪਿਤ ਹੋਣਾ ਸੌਖਾ, ਪੰਜਾਬੀ ਦੇ ਵਿੱਚ ਸ਼ਾਇਰਾਂ ਦਾ ਰੁਤਬਾ ਏਡਾ ਉੱਚਾ ਹੈ ਕਿ ਨਵੇਂ ਕਵੀ ਦਾ ਸਥਾਪਿਤ ਹੋਣਾ ਔਖਾ ਹੈ। ਸੋ ਇਹ ਉਰਦੂ ਦੇ ਵੱਡੇ ਸ਼ਾਇਰ ਪੰਜਾਬੀ ਦਾ ਲੋਹਾ ਮੰਨਦੇ ਆ, ਪਰ ਅੱਜ ਦਾ ਪੰਜਾਬੀ ਮਨ ਜਿਹੜਾ ਉਹ ਅੰਗਰੇਜ਼ੀ ਦੀ ਹੀਣ ਭਾਵਨਾ ਦੇ ਥੱਲੇ ਕਿਉਂ ਦੱਬਿਆ ਗਿਆ, ਇਸ ਗੱਲ ਬਾਰੇ ਸਾਨੂੰ ਪੁਨਰ ਚਿੰਤਨ ਕਰਨ ਦੀ ਲੋੜ ਹੈ। ਮੈਂ ਇੱਥੋਂ ਤੱਕ ਸਮਝਦਾ ਕਿ ਜਿਹੜਾ ਪੰਜਾਬੀ ਦੀ ਇਸ ਵੇਲੇ ਆਲੋਚਨਾ ਹੈ ਜਾਂ ਪੰਜਾਬੀ ਦਾ ਚਿੰਤਨ ਆ, ਇਹ ਵੀ ਵਿਸ਼ਵੀਕਰਨ ਦੇ
ਦੇ ਦੇ ਗਲਬੇ ਹੇਠ ਆ, ਉਹਦੀ ਹੈਜਮਨੀ ਹੇਠ ਆ। ਅਸੀਂ ਧੜਾ ਧੜ ਜਿਹੜੇ ਆ ਪੱਛਮ ਦੇ ਜਿਹੜੇ ਗਿਆਨ ਦੇ ਸੰਕਲਪ ਆ, ਧੜਾ ਧੜ ਜਿਹੜੇ ਪੱਛਮ ਦੇ ਆਲੋਚਨਾ ਦੇ ਸੰਕਲਪ ਆ, ਉਹਨੂੰ ਲਿਆ ਕੇ ਆਪਣੀ ਧਰਤੀ ਦੇ ਉੱਤੇ, ਆਪਣੇ ਸੱਭਿਆਚਾਰ ਦੇ ਉੱਤੇ, ਆਪਣੇ ਸਾਹਿਤ ਦੇ ਉੱਤੇ ਲਾਗੂ ਕਰ ਦਿੰਦੇ। ਸਾਡਾ ਯਥਾਰਥ ਹੋ ਰਿਹਾ, ਸਾਡੀਆਂ ਪਰਿਸਥਿਤੀਆਂ ਹੋਰ ਨੇ, ਸਾਡੇ ਸੱਭਿਆਚਾਰਕ ਪ੍ਰਸੰਗ ਹੋਰ ਨੇ, ਉਹਨੂੰ ਉਹਦੇ ਨਾਲ ਉਵੇਂ ਨਹੀਂ ਸਮਝਿਆ ਜਾ ਸਕਦਾ। ਜਿਵੇਂ ਪਿੱਛੇ ਜੇ ਪੰਜਾਬੀ ਯੂਨੀਵਰਸਿਟੀ 'ਚ ਇੱਕ ਸੈਮੀਨਾਰ ਹੋਇਆ ਸਬਾਲਟਰਨ ਸਟੱਡੀ ਦੇ ਉੱਤੇ, ਉੱਥੇ ਮੇਰਾ ਸਵਾਲ ਹੀ ਇਹੀ ਸੀ, ਜਿਹੜਾ ਸਬਾਲਟਰਨ ਹੈ ਡਾਕਟਰ ਸਾਹਿਬ, ਸਬਾਲਟਰਨ ਦਾ ਸ਼ਾਬਦਿਕ ਅਰਥ ਹੈ ਜਿਹੜਾ ਲੋਅਰ ਰੈਂਕ, ਤੇ ਸਬਾਲਟਰਨ ਦੇ ਨਾਂ ਹੇਠ ਅਸੀਂ ਸਟੱਡੀ ਕਰ ਰਹੇ ਹਾਂ ਜਾਤੀਵਾਦ ਨੂੰ। ਉੱਥੇ ਮੈਂ ਇਹ ਕਿਹਾ, ਐਗਜ਼ਾਮਪਲ ਮੈਂ ਦਿੱਤੀ ਕਿ ਮੇਰਾ ਇੱਕ ਦੋਸਤ ਸੀਗਾ, ਉਹਦਾ ਮੈਨੂੰ ਫੋਨ ਆਇਆ, ਕਹਿੰਦਾ ਮੇਰੀ ਪ੍ਰਮੋਸ਼ਨ ਹੋ ਗਈ ਹੈ ਤੇ ਹੁਣ 35 ਬੰਦੇ ਮੇਰੇ ਥੱਲੇ ਕੰਮ ਕਰਦੇ। ਇੱਕ ਦਿਨ ਪਹਿਲਾਂ ਖੁਦ ਉਹਨਾਂ 35 'ਚ ਸ਼ਾਮਿਲ ਸੀ, ਇੱਕ ਦਿਨ ਪਹਿਲਾਂ ਹੀ ਖੁਦ ਉਹਨਾਂ 35 'ਚ ਸੀ, ਔਰ ਹੁਣ ਪ੍ਰਮੋਟ ਹੋ ਗਿਆ, ਹੁਣ ਕਹਿੰਦਾ ਉਹ 35 ਮੇਰੇ ਥੱਲੇ ਕੰਮ ਕਰਨਗੇ। ਲੋਅਰ ਰੈਂਕ ਬੰਦਾ ਪ੍ਰਮੋਟ ਹੋ ਕੇ ਅਪਰ ਰੈਂਕ ਹੋ ਜਾਂਦਾ। ਇਸ ਕਰਕੇ ਜਿਹੜਾ ਸਬਾਲਟਰਨ ਆ ਉਹ ਡੀ ਸਬਾਲਟਰਨਾਈਜ਼ ਹੋ ਸਕਦਾ ਇੱਕ ਦਿਨ, ਪਰ ਜਿਹੜਾ ਇੱਕ ਲੋਅਰ ਕਾਸਟ ਹੈ ਉਹ ਜੋ ਮਰਜ਼ੀ ਕਰ ਲਿਓ ਕਦੇ ਅਪਰ ਕਾਸਟ ਨਹੀਂ ਹੁੰਦਾ ਹੈ। ਕਾਸਟ ਇੱਕ ਬਿਲਕੁਲ ਡਿਫਰੈਂਟ ਚੀਜ਼ ਹੈ ਜਿਹੜੀ ਕੇਵਲ ਹਿੰਦੁਸਤਾਨ 'ਚ ਐਗਜ਼ਿਸਟ ਕਰਦੀ ਹੈ। ਇਸ ਕਰਕੇ ਸਬਾਲਟਰਨ ਦੇ ਨਾਂ ਹੇਠ ਕਾਸਟ ਨੂੰ ਸਟੱਡੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹ ਵੱਖਰਾ ਸੰਕਲਪ ਆ, ਜਾਤੀ ਵੱਖਰਾ ਸੰਕਲਪ ਆ, ਪਰ ਅਸੀਂ ਲਿਆ ਕੇ ਠੋਕਤਾ ਸਬਾਲਟਰਨ ਜਾਤੀਵਾਦ ਦੇ ਉੱਤੇ। ਇਸ ਕਰਕੇ ਮੈਂ ਸਮਝਦਾ ਹਾਂ ਕਿ ਜੇ ਜਾਤੀਵਾਦ ਨੂੰ ਇਹਦੀਆਂ ਇਹਦੀ ਰਿਐਲਿਟੀ 'ਚ ਸਟੱਡੀ ਕੀਤਾ ਜਾਵੇ ਤਾਂ ਅਸੀਂ ਵੈਸਟ ਨੂੰ ਕੰਟਰੀਬਿਊਟ ਕਰ ਸਕਦੇ ਹਾਂ ਕਿ ਸਬਾਲਟਰਨ ਸਟੱਡੀਜ਼ ਦੇ ਵਿੱਚ ਇਹ ਪਸਾਰ ਨਹੀਂ ਆਉਂਦੇ ਜਿਹੜੇ ਸਾਡੀ ਸੁਸਾਇਟੀ 'ਚ ਨੇ, ਇਹਨੂੰ ਵੱਖਰੀ ਤਰ੍ਹਾਂ ਸਟੱਡੀ ਕੀਤਾ ਜਾ ਸਕਦਾ। ਸੋ ਇਸ ਕਰਕੇ ਉਸ ਹੈਜਮਨੀ ਕਰਕੇ, ਉਸ ਸਰਦਾਰੀ ਕਰਕੇ ਪੱਛਮ ਦੀ ਭਾਰਤ ਦੀ ਗਿਆਨ ਪਰੰਪਰਾ ਵਿਸ਼ਵ ਦੇ ਵਿੱਚ ਪਾਰਟਿਸਪੇਟ ਨਹੀਂ ਕਰ ਪਾ ਰਹੀ ਪੂਰੀ ਤਰ੍ਹਾਂ, ਉਹਦੇ ਵਿੱਚ ਸਾਡੀ ਹਾਜ਼ਰੀ ਨਹੀਂ ਲੱਗ ਰਹੀ ਹੈ। ਸੋ ਇਸ ਕਰਕੇ ਵਿਸ਼ਵੀਕਰਨ ਜਿਹੜਾ ਹੈ, ਇਹਨੂੰ ਜਦੋਂ ਭਾਰਤੀ ਪਰਿਪੇਖ ਤੋਂ ਸਮਝਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਪੰਜਾਬੀ ਪਰਿਪੇਖ ਤੋਂ, ਤਾਂ ਮਿੱਤਲ ਸਾਹਿਬ ਬੈਠੇ ਆ ਸਾਡੇ ਕੋਲ ਸਰ, ਸਾਡਾ ਪ੍ਰਾਚੀਨ ਸੰਕਲਪ ਆ ਵਸੁਧੈਵ ਕੁਟੁੰਬਕਮ ਦਾ, ਜਿਹਦੇ ਵਿੱਚ ਪੂਰਾ ਸੰਸਾਰ ਜਿਹੜਾ ਉਹਨੂੰ ਇੱਕ ਪਿੰਡ, ਉਹਨੂੰ ਇੱਕ ਘਰ ਮੰਨਣ ਦੀ ਸਾਡੇ ਕੋਲ ਸੰਕਲਪ ਹੈ। ਸਾਡੇ ਕੋਲ ਗੁਰਮਤ ਦੇ ਵਿੱਚ ਸਰਬੱਤ ਦੇ ਭਲੇ ਦਾ ਸੰਕਲਪ ਹੈ। ਔਰ ਟੈਗੋਰ ਸਾਹਿਬ ਨੇ ਕਿਹਾ ਸੀ ਕਿ ਮੈਂ ਇੱਕ ਰਾਸ਼ਟਰ ਦਾ ਗੀਤ ਲਿਖਿਆ, ਕਿਉਂਕਿ ਮੈਂ ਬਹੁਤਾ ਵੱਡਾ ਕਵੀ ਨਹੀਂ ਸਾਂ, ਪਰ ਗੁਰੂ ਨਾਨਕ ਨੇ ਪੂਰੇ ਬ੍ਰਹਿਮੰਡ ਦਾ ਗੀਤ ਲਿਖਿਆ ਹੈ। ਇਸ ਕਰਕੇ ਉਹਨਾਂ ਨੇ ਕਿਹਾ ਕਿ ਗੁਰੂ ਨਾਨਕ ਨੇ ਕੌਸਮਿਕ ਐਂਥਮ ਲਿਖਿਆ, ਤੇ ਅਸੀਂ ਪੰਜਾਬੀ ਇਸ ਗੱਲ ਦਾ ਮਾਣ ਲੈ ਸਕਦੇ ਹਾਂ ਕਿ ਪੂਰੀ ਦੁਨੀਆ ਦੇ ਵਿੱਚ ਜੇ ਕੋਈ ਬ੍ਰਹਿਮੰਡੀ ਗੀਤ ਲਿਖਿਆ ਗਿਆ ਤਾਂ ਉਹ ਪੰਜਾਬੀ 'ਚ ਲਿਖਿਆ ਗਿਆ। ਜਿਹੜਾ ਉਹਨਾਂ ਨੇ ਆਰਤੀ ਉਚਾਰਨ ਕੀਤੀ ਸੀ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ ਤਾਰਕਾ ਮੰਡਲ ਜਨਕ ਮੋਤੀ। ਸੋ ਇਸ ਕਰਕੇ ਸਾਡੇ ਕੋਲ ਜਿਹੜਾ ਮੈਂ ਸਮਝਦਾ ਹਾਂ ਕਿ ਵਿਸ਼ਵੀਕਰਨ ਦਾ ਸੰਕਲਪ ਆ, ਉਹ ਬੜਾ ਜੈਨੂਅਨ, ਬੜਾ ਜਸਟਿਸ ਵਾਲਾ, ਬੜਾ ਨਿਆਂਪੂਰਨ ਹੈ। ਉਹਦੇ ਵਿੱਚ ਸਰਬੱਤ ਦੇ ਭਲੇ ਦਾ ਆਰਕੀਟਾਈਪ ਆ, ਪਰ ਜਿਹੜਾ ਪੱਛਮ ਤੋਂ ਸਾਡੇ ਕੋਲ ਵਿਸ਼ਵੀਕਰਨ ਆ ਰਿਹਾ ਉਹਦੇ 'ਚ ਇਨਜਸਟਿਸ ਹੈ, ਉਹਦੇ 'ਚ ਕਾਣ ਆ, ਉਹਦੇ 'ਚ ਮੁਨਾਫਾ ਆ, ਉਹਦੇ 'ਚ ਪੂੰਜੀ ਹੈ। ਸੋ ਇਸ ਕਰਕੇ ਜਿਹੜਾ ਵਿਸ਼ਵੀਕਰਨ ਦਾ ਮੈਂ ਸਮਝਦਾ ਹਾਂ ਕਿ ਸਾਡੀ ਪਰੰਪਰਾ 'ਚ ਆਰਕੀਟਾਈਪ ਪਿਆ, ਜਿਹੜਾ ਉਹਦਾ ਮੂਲ ਸੰਕਲਪ ਆ, ਉਹ ਜਿਹੜਾ ਹੈ ਉਸ ਕਿਸ ਉਹ ਵਿਸ਼ਵੀਕਰਨ ਦਾ ਆਰਕੀਟਾਈਪ 'ਚ ਕੋਈ ਨੁਕਸ ਨਹੀਂ ਗਾ, ਪਰ ਉਹ ਦੈਟ ਇਜ਼ ਮਿਸਯੂਜ਼ਡ ਬਾਏ ਦਾ ਵੈਸਟਰਨ ਇੰਡਸਟਰੀਅਲਿਸਟ, ਉੱਥੋਂ ਦੇ ਵਪਾਰੀ ਨੇ, ਉੱਥੋਂ ਦੇ ਜਿਹੜਾ ਕਹਿ ਲਓ ਪੂੰਜੀਪਤੀ ਨੇ, ਉਹਨੂੰ ਮਿਸਯੂਜ਼ ਕੀਤਾ ਵਿਸ਼ਵੀਕਰਨ ਨੂੰ, ਤੇ ਸਾਨੂੰ ਅੱਜ ਲੱਗਦਾ ਵੀ ਵਿਸ਼ਵੀਕਰਨ ਜਿਹੜਾ ਇਹ ਮਾੜੀ ਗੱਲ ਹੈ। ਜਿਵੇਂ ਦਰਿਆ ਜਦੋਂ ਪਹਾੜਾਂ 'ਚੋਂ ਨਿਕਲਦੇ ਆ ਉਹ ਬੜੇ ਸਵੱਛ ਹੁੰਦੇ ਆ, ਪਰ ਜਦੋਂ ਧਰਤੀ ਤੇ ਸਾਡੇ ਕੋਲ ਪਹੁੰਚਦੇ ਅਸੀਂ ਉਹਦੇ 'ਚ ਗੰਦ ਸੁੱਟ ਦਿੰਦੇ ਹਾਂ, ਫਿਰ ਅਸੀਂ ਕਹਿੰਦੇ ਵੀ ਦਰਿਆ ਗੰਦੇ ਹੋ ਗਏ। ਉਹ 'ਚ ਦਰਿਆ ਦਾ ਕੋਈ ਕਸੂਰ ਨਹੀਂ ਹੁੰਦਾ, ਉਹ 'ਚ ਅਸੀਂ ਆਪਣਾ ਗੰਦ ਸੁੱਟ ਦਿੱਤਾ ਹੁੰਦਾ ਹੈ। ਸੋ ਇਸ ਕਰਕੇ ਉਦਯੋਗੀਕਰਨ ਵੀ ਜਿਹੜਾ, ਇਹਦੇ ਬਾਰੇ ਵੀ ਜਿਹੜੀ ਸਾਡੀ ਭਾਰਤੀ ਅਪਰੋਚ ਰਹੀ ਆ ਉਹ ਬੜੀ ਡਿਫਰੈਂਟ ਰਹੀ ਆ। ਜਿਵੇਂ ਇਹਦੇ ਬਾਰੇ ਮੈਂ ਗਾਂਧੀ ਜੀ ਨੂੰ ਪੜ੍ਹਿਆ, ਉਹ ਇੰਡਸਟਰੀਅਲਿਸ ਜਿਹੜਾ ਜਦੋਂ ਇੰਡਸਟਰੀਲਾਈਜੇਸ਼ਨ ਹੋ ਰਹੀ ਸੀ, ਉਦਯੋਗੀਕਰਨ ਹੋ ਰਿਹਾ ਸੀ, ਉਹ ਇਹਦੇ ਬਹੁਤਾ ਹੱਕ 'ਚ ਨਹੀਂ ਸੀਗੇ। ਇਹਦਾ ਮਤਲਬ ਇਹ ਨਹੀਂ ਕਿ ਉਹ ਮਸ਼ੀਨੀਕਰਨ ਦੇ ਹੱਕ 'ਚ ਨਹੀਂ ਸੀਗੇ, ਉਹ ਇਹ ਕਹਿੰਦੇ ਸੀਗੇ ਕਿ ਸਾਡੇ ਬਜ਼ੁਰਗਾਂ ਨੂੰ ਵੀ ਪਤਾ ਸੀ ਕਿ ਮਸ਼ੀਨ ਦੀ ਕੋਈ ਵੈਲਿਊ ਹੈ, ਪਰ ਉਹਨਾਂ ਨੇ ਉਹ ਓਨੀ ਕੋਈ ਮਸ਼ੀਨ ਬਣਾਈ ਜਿਹਦੇ 'ਚ ਬੰਦੇ ਦੀ ਪਾਰਟੀਸਪੇਸ਼ਨ ਖਤਮ ਨਾ ਹੋਵੇ, ਬੰਦੇ ਦੀ ਕਿਰਤ ਜਿਹੜੀ ਉਹ ਮੀਨਿੰਗਲੈਸ ਨਾ ਹੋ ਕੇ ਰਹਿ ਜਾਵੇ। ਇਸ ਕਰਕੇ ਕਹਿੰਦਾ ਵੀ ਉਹ ਉਹਨਾਂ ਨੇ ਕਿਹਾ ਕਿ ਸਾਨੂੰ ਓਨਾ ਕੀ ਉਦਯੋਗੀਕਰਨ ਚਾਹੀਦਾ ਜਿਹਦੇ ਨਾਲ ਬੰਦੇ ਦੀ ਪਾਰਟੀਸਪੇਸ਼ਨ ਵਿੱਚ ਹੁੰਦੀ ਰਹੇ, ਜਦੋਂ ਮਸ਼ੀਨ ਜਿਹੜੀ ਉਹ ਬੰਦੇ ਨੂੰ ਮਨਫੀ ਕਰ ਦੇਗੀ ਉਹ ਮਸ਼ੀਨ ਮਨੁੱਖਤਾ ਦੇ ਹੱਕ 'ਚ ਨਹੀਂ ਹੋਏਗੀ। ਸੋ ਇਸ ਕਰਕੇ ਜਿਹੜਾ ਪੱਛਮ ਦੇ ਵਿੱਚੋਂ ਪੈਦਾ ਹੋਇਆ ਉਦਯੋਗੀਕਰਨ ਆ, ਵਿਸ਼ਵੀਕਰਨ ਆ, ਉਹਨੇ ਜਿਹੜਾ ਹੈ
उन्हें विश्वीकरण के संकल्प को खराब किया है। इस करके मैं समझदा कि जो भारतीय विद्वान है साढ़े साढ़े पंजाबी चिंतक है इन्हों विश्वीकरण का एक नवा संकल्प जो भारत की जमीन च उभर सकता उभारना चाहिए जोड़ा सरबत के भले वाला होएगा जोड़ा एक ब्रह्मंडी दृष्टि वाला होएगा। और ये बारे जो प्रोफेसर गुरु भगत सिंह आ उन्होंने कहा है उन्होंने किताब है विस्मादी पूंजी वो कहें कि पंजाब ने कभी भी किसी एकांगी परिपेख को एक्सैप्ट नहीं किया। इहदा जिहड़ा सुभा है पंजाब का यह बड़ा इनकलूसिव है ये बहु सभ्याचारक है इन्हें हमेशा ही यूनिटी इन वैरायटी पैदा की है इन्हें कभी भी कोई तानाशाही किस्म की एकता पंजाब ने स्थापित नहीं होने दिती। पंजाब दे विच वो कहिंदे भी निरंकुश अल्लाह भी जिहड़ा है अपनी निरंकुशता कायम नहीं रख सकिया इत्थे तां सूफिया ने कहता हाजी लोग मक्के नूं जांदे असां जाणा तख्त हजारे। सो इस करके उन्होंने कहा कि जिहड़ा कृष्ण का साडे कोल सिंबल आ उहदे विच कहिंदे भी जिहड़ा कृष्ण जी का काला रंग आ इह आरियाई ते द्राविड़ सभ्यतावां दा मिक्सचर हो गया इहदे विच और कृष्ण जी ने जिहड़ा सिर ते मोर पंख धारण किया है इह उहनां दे ट्राइबल होण दी निशानी आ कोई कबायली तत्व भी कृष्ण जी दे विच नजर आउंदे आ। इस करके कृष्ण दे विच इक यूनीवर्सल नायक बनन की संभावना है और पंजाब का नायक तो इस किस्म का जो ब्रह्मंडी नायक है वह किसी एक फिरके का एक जाति का एक धिर का नायक नहीं बनता। आखिरी गल मैं जी करनी है वो ये है कि जो पंजाब के विश्वीकरण उभरेगा वो जड़ा वो जिनी भी दुनिया के होरीजोंटल डायवर्सिटी है दो तरह की डायवर्सिटी होंगी है एक होंगी है होरीजोंटल जी आप कह सकते लेटवे रूप च होंगी है एक होंगी वर्टिकल जिहड़ी होरीजोंटल वैरायटी है इहनूं पंजाब ने हमेशा एक्सैप्ट किया जिन्नियां भाषावां ने जिन्ने धर्म ने जिन्नियां सभ्यतावां ने उहनूं सैलीब्रेट करना चाहिए पर जदों उहनूं वर्टिकल कर लैंदे भी एक वड्डा एक उच्चा एक नीवा इहनूं पंजाब ने कदे एक्सैप्ट नहीं किया। गुरु नानक साहब नूं जदों काजियां ने सवाल किया सी कि हिंदू वड्डा कि मुसलमान होई तां उहनां कहा सी बाबा आखे हाजिया शुभ अमलां बाजों दोनों रोई जिहड़ा चंगे काम करूगा उह वड्डा आ जिहड़ा चंगे काम नहीं करदा वह हमेशा ही माड़ा बनया जाएगा। इस करके उन्हें हिंदू ते मुसलमान दोनों नूं एक्सैप्ट किया पर किसी नूं भी उच्चा जां नीवा नहीं मन्या ते इस करके इस किस्म का विश्वीकरण जिहड़ा जेकर असीं इहदी गल करदे आ तो मेरा ख्याल है कि साड़ी धरती चो पैदा होएगा और ये दुनिया नूं साड़ी देण होएगी कि विश्वीकरण दे इस पूंजीवादी परिपेख दे सामने असीं एक अपना ज्ञान मूलक विश्वीकरण जिहड़ा वो पैदा कर सकते हैं। बहुत बहुत धन्यवाद जी। पेशे को इंडस्ट्रियलिस्ट ने पर दिलों एक समाज सेवक।